ਰਾਜੇ ਰਾਣੇ ਬਹੁਤ ਲੋਕ ਆਉਂਦੇ ਸੀ, ਮੱਥਾ ਟੇਕਦੇ ਸਿਜਦਾ ਕਰਦੇ ਸੀ। ਕਹਿੰਦਾ ਮਹਾਰਾਜ ਦਾ ਮੈਂ ਨਾਂ ਬੜਾ ਸੁਣਿਆ ਹੈ, ਨਾਂ ਬਹੁਤ ਸੁਣਿਆ ਹੈ, ਜਾਂਦਾ ਜਾਂਦਾ ਸਿਜਦਾ ਹੀ ਕਰ ਚੱਲਾਂ, ਮਿਲ ਤਾਂ ਚੱਲੀਏ। ਮਹਾਰਾਜ ਮਹਾਰਾਜ ਰਵਿਦਾਸ ਜੀ ਮਿਲ ਕੇ ਤਾਂ ਆਈਏ, ਵੇਖੀਏ ਤਾਂ ਸਹੀ। ਸੁਣਿਆ ਉਹ ਸਾਧੂ ਸੀ ਜਿਹੜਾ, ਸਾਧੂ ਜਾਂਦਾ ਜਾਂਦਾ ਜਦੋਂ ਕੰਸ਼ੀ ਦੀ ਧਰਤੀ ਤੇ ਪਹੁੰਚਿਆ, ਉੱਥੇ ਕਹਿੰਦਾ ਵੀ ਇੱਥੇ ਰਵਿਦਾਸ ਮਹਾਰਾਜ ਦਾ ਡੇਰਾ ਕਿੱਥੇ, ਮੰਦਰ ਕਿੱਥੇ, ਐ ਲੱਭਦਾ ਫਿਰਦਾ ਹੈ। ਸੁਣਿਓ ਐ ਲੱਭਦਾ ਫਿਰਦਾ ਹੈ ਕਿ ਨਾ ਮਹਾਰਾਜ ਰਵਿਦਾਸ ਦਾ ਡੇਰਾ, ਮੰਦਰ, ਉਹਨਾਂ ਦੀ ਕੁਟੀਆ। ਕਾਂਸ਼ੀ ਦੀ ਧਰਤੀ ਦੇ ਆਸੇ ਪਾਸੇ ਵੇਖਦਾ ਹੈ, ਕਹਿੰਦਾ ਐਂ ਤਾਂ ਨਹੀਂ ਲੱਭਣਾ, ਨਾਮ ਤਾਂ ਸਾਰੀ ਕਾਂਸ਼ੀ ਕੀ ਸਾਰੀ ਦੁਨੀਆ ਜਾਣਦੀ ਸੀ ਮਹਾਰਾਜ ਦਾ। ਕਹਿੰਦਾ ਪੁੱਛ ਲਾ ਕਿਸੇ ਨੂੰ, ਕਿਸੇ ਨੂੰ ਪੁੱਛਿਆ, ਕਹਿੰਦੇ ਜੀ ਕਿਸੇ ਨੂੰ ਪੁੱਛ ਲਿਆ, ਕਹਿੰਦਾ ਕਹਿੰਦਾ ਇੱਥੇ ਮਹਾਰਾਜ ਰਵਿਦਾਸ ਜੀ ਦਾ ਮੰਦਰ ਕਿੱਥੇ, ਐਂ ਪੁੱਛਦਾ ਮਹਾਰਾਜ ਰਵਿਦਾਸ ਜੀਆਂ ਦਾ ਮੰਦਰ ਕਿੱਥੇ। ਉਹ ਕਹਿੰਦੇ ਮੰਦਰ, ਦੱਸਣ ਵਾਲੇ ਦੱਸਦੇ ਕਹਿੰਦੇ ਭਰਾਵਾ ਜਿਸ ਮਹਾਂਪੁਰਸ਼ ਨੂੰ ਤੂੰ ਲੱਭਦਾ ਫਿਰਦਾ ਹੈ ਉਹਦਾ ਕੋਈ ਡੇਰਾ, ਕੋਈ ਮੰਦਰ, ਕੋਈ ਬਹੁਤ ਵੱਡਾ ਆਸ਼ਰਮ ਨਹੀਂ। ਕਹਿੰਦਾ ਫਿਰ ਕਿੱਥੇ ਰਹਿੰਦੇ ਨੇ, ਕਿਸੇ ਨੇ ਦੱਸਿਆ, ਕਹਿੰਦੇ ਕਾਨਿਆਂ ਦੀ ਕੁੱਲੀ, ਮਿੱਟੀ ਦੀਆਂ ਕੰਧਾਂ, ਮਿੱਟੀ ਦੀਆਂ, ਮਿੱਟੀ ਦੀ ਝੋਪੜੀ ਉੱਤੇ ਕਾਨਿਆਂ ਦੀ ਛੱਤ ਪਾਈਏ, ਵਿੱਚ ਬਹਿ ਕੇ ਆਪਣੀ ਕਿਰਤ ਕਰਦੇ ਨੇ, ਜੋੜੇ ਗੰਢਦੇ ਨੇ, ਉਹ ਇਹ ਮਹਾਰਾਜ ਦਾ ਮੰਦਰ, ਹੋਰ ਕੋਈ ਮੰਦਰ ਨਹੀਂ। ਕਹਿੰਦਾ ਅੱਛਾ। ਜਦੋਂ ਐਡਰੈਸ ਦਿੱਤਾ ਚਲਿਆ ਗਿਆ ਸਾਧੂ ਮਹਾਂਪੁਰਸ਼, ਜਾ ਕੇ ਮਹਾਰਾਜ ਰਵਿਦਾਸ ਜੀ ਦੀ ਕੁਟੀਆ ਦੇ ਅੱਗੇ ਬੋਲਦਾ, ਕਹਿੰਦਾ ਆਦੇਸ਼। ਜਦੋਂ ਐ ਹੋਕਾ ਲਾਇਆ ਨਾ, ਅੰਦਰੋਂ ਨਿਕਲ ਕੇ ਮਹਾਰਾਜ ਰਵਿਦਾਸ ਜੀ ਆਏ। ਜਦੋਂ ਆਏ, ਆਓ ਸਤਿਪੁਰਸ਼ੋ, ਉਹ ਮੇਰੇ ਧਨ ਭਾਗ। ਮਹਾਰਾਜ ਰਵਿਦਾਸ ਜੀ ਕਹਿੰਦੇ ਮੇਰੇ ਧਨ ਭਾਗ ਗਰੀਬ ਦੀ ਕੁਟੀਆ ਨੂੰ ਭਾਗ ਲਾਏ, ਮੇਰੇ ਗਰੀਬ ਦੀ ਕੁਟੀਆ 'ਚ ਆਏ ਹੋ। ਮਹਾਰਾਜ ਜੀ ਆ ਜਾਓ, ਅੰਦਰ ਆ ਜਾਓ। ਮਹਾਰਾਜ ਰਵਿਦਾਸ ਜੀ ਉਹ ਸਾਧੂ ਨੂੰ ਆਏ ਅੰਦਰ ਲੈ ਗਏ। ਜਦੋਂ ਅੰਦਰ ਲੈ ਕੇ ਗਏ, ਹੱਕਾ ਬੱਕਾ ਰਹਿ ਗਿਆ ਸਾਧੂ। ਕਹਿੰਦਾ ਮਹਾਰਾਜ, ਕਹਿੰਦਾ ਐਡਾ ਵੱਡਾ ਨਾਮ, ਤੁਹਾਡਾ ਨਾਮ ਸੁਣ ਕੇ ਮੈਂ ਤੁਹਾਡੇ ਦਰਸ਼ਨ ਕਰਨ ਆਇਆ, ਮੈਂ ਹੈਰਾਨ ਹਾਂ। ਮਹਾਰਾਜ ਰਵਿਦਾਸ ਜੀ ਕਹਿੰਦੇ ਹੈਰਾਨ ਕਿਸ ਗੱਲੋਂ ਬਈ, ਕੀ ਹੋਇਆ ਤੈਨੂੰ, ਹੈਰਾਨ ਕਿਸ ਗੱਲੋਂ। ਕਹਿੰਦੇ ਐਡਾ ਵੱਡਾ ਨਾਮ ਤੁਹਾਡਾ, ਐਡੇ ਵੱਡੇ ਮਹਾਂਪੁਰਸ਼, ਮਿੱਟੀ ਦੀਆਂ ਕੰਧਾਂ, ਕਾਨਿਆਂ ਦੀ ਛੱਤ, ਜਿਨ੍ਹਾਂ ਦਾ ਤੁਹਾਡੇ ਵਰਗਾ ਨਾਮ ਹੈ ਉਹਨਾਂ ਦੇ ਤਾਂ ਆਸ਼ਰਮ ਹੀ ਬੜੇ ਵੱਡੇ ਵੱਡੇ ਨੇ, ਉਹਨਾਂ ਦੇ ਤਾਂ ਮੰਦਰ ਹੀ ਬੜੇ ਵੱਡੇ ਵੱਡੇ ਹੁੰਦੇ ਨੇ। ਮਹਾਰਾਜ ਜੀ ਕਮਾਲ ਦੀ ਗੱਲ ਏ, ਤੁਹਾਨੂੰ ਆਮ ਦੁਨੀਆ ਨਹੀਂ ਪੂਜਦੀ, ਆਮ ਸੰਸਾਰ ਨਹੀਂ ਮੰਨਦਾ ਇਕੱਲਾ। ਸਾਰ ਸੰਗਤ ਜੀ, 62 ਦੇਸ਼ਾਂ ਦੇ ਰਾਜੇ, ਸੁਣਿਓ 62 ਦੇਸ਼ਾਂ ਦੇ ਰਾਜੇ, 62 ਰਾਜੇ ਮਹਾਰਾਜ ਰਵਿਦਾਸ ਜੀਆਂ ਦੇ ਸ਼ਰਧਾਲੂ ਸੀ, 48 ਰਾਣੀਆਂ ਮਹਾਰਾਜ ਰਵਿਦਾਸ ਜੀਆਂ ਦੇ ਚਰਨਾਂ ਦਾ ਪਾਣੀ ਭਰਦੀਆਂ ਸੀ। ਚੇਤੇ ਰੱਖੋ, ਉਹ ਸਾਧੂ ਕਹਿੰਦਾ ਹੈ, ਕਹਿੰਦਾ ਐਡੇ ਐਡੇ ਵੱਡੇ ਰਾਜੇ ਤੇਰੇ ਦਰ ਤੇ ਆ ਕੇ ਝੁਕਦੇ ਹੋਣ, ਜਿਸ ਮਹਾਂਪੁਰਸ਼ ਦੇ ਰਾਜੇ ਰਾਣੇ ਮੁਰੀਦ ਹੋਣ, ਉਹ ਮਹਾਰਾਜ ਉਹ ਕਾਨਿਆਂ ਦੀ ਛੱਤ ਥੱਲੇ ਬੈਠੇ, ਇਹ ਕਿੱਦਾਂ ਹੋ ਸਕਦਾ ਹੈ। ਮਹਾਰਾਜ ਕਹਿੰਦੇ ਸਾਧੂ ਉਹ
ਉਹ ਆਪਾਂ ਨਾਮ ਜਪਣਾ, ਭਗਤੀ ਕਰਨੀ, ਆਪਾਂ ਮੰਦਰਾਂ ਤੋਂ ਕੀ ਲੈਣਾ, ਆਸ਼ਰਮਾਂ ਤੋਂ ਕੀ ਲੈਣਾ? ਸੁਣਿਓ, ਸਾਧੂ ਕਹਿੰਦਾ ਜੀ ਜੋੜਾ ਗੰਢੋ ਮੇਰਾ, ਜੋੜਾ ਗੰਢਿਆ ਐਂ ਜੋੜਾ ਪਵਾਤਾ। ਕਹਿੰਦੇ ਵੀ ਮੈਨੂੰ ਤੁਹਾਡੀ, ਸਾਧੂ ਬੋਲਦਾ ਹੈ ਕਿ ਨਾ ਮਹਾਰਾਜ, ਮੈਨੂੰ ਤੁਹਾਡੀ ਗਰੀਬੀ ਤੇ ਤਰਸ ਬੜਾ ਆਉਂਦਾ, ਤੁਹਾਡੇ ਤੇ ਤਰਸ ਆਉਂਦਾ। ਕਾਨਿਆਂ ਦੀ ਛੱਤ, ਮਿੱਟੀ ਦੀ ਝੌਪੜੀ। ਹੁਣ ਮਹਾਰਾਜ ਤਾਂ ਤਿਆਗੀ ਸੀ, ਉਹਨੂੰ ਕੀ ਪਤਾ? ਪਤਾ ਕੀ ਕਹਿੰਦਾ? ਕਹਿੰਦਾ ਮੈਂ ਤੁਹਾਡੇ ਤੇ ਦਿਆਲ ਹੋ ਗਿਆ, ਤੁਹਾਡੇ ਨਾਲ ਪ੍ਰੇਮ ਬਣ ਗਿਆ। ਕਹਿੰਦਾ ਮਹਾਰਾਜ ਮੈਂ ਤੁਹਾਨੂੰ ਇੱਕ ਵਸਤੂ ਦੇ ਕੇ ਜਾਣੀ, ਇੱਕ ਵਸਤੂ। ਮਹਾਰਾਜ ਕਹਿੰਦੇ ਦਿਓ ਭਾਈ, ਕੀ ਦੇਣਾ? ਤੁਹਾਨੂੰ ਇੱਕ ਵਸਤੂ ਦੇਣੀ ਹੈ। ਉਹਨੇ ਆਪਣੀ ਗਠਲੀ ਦੇ ਵਿੱਚੋਂ ਇੱਕ ਵੱਟੀ ਕੱਢੀ, ਛੋਟੀ ਜੀ ਵੱਟੀ, ਐਂ ਹੱਥ ਤੇ ਰੱਖ ਕੇ। ਪਤਾ ਕੀ ਕਹਿੰਦਾ ਸਾਧੂ? ਕਹਿੰਦਾ ਮਹਾਰਾਜ ਇਹ ਪਤਾ ਕੀ ਹੈ? ਕਹਿੰਦੇ ਕੀ? ਮਹਾਰਾਜ ਨੂੰ ਕੀ ਪਤਾ? ਮਹਾਰਾਜ ਇਹ ਪਾਰਸ ਦੀ ਵੱਟੀ, ਇਹ ਪਾਰਸ ਦੀ ਵੱਟੀ ਕਹਿੰਦੇ ਨੇ ਇਹਨੂੰ। ਮਹਾਰਾਜ ਕਹਿੰਦੇ ਭਾਈ ਕੀ ਕਰੀਦਾ ਇਹਦੇ ਨਾਲ, ਸਤਪੁਰਸ਼ੋ ਕੀ ਕਰੀਦਾ? ਕਹਿੰਦੇ ਪਾਰਸ ਦੀ ਵੱਟੀ ਜੇ ਕਿਤੇ ਲੋਹੇ ਨਾਲ ਲਾ ਦਿਓ, ਇਹ ਲੋਹੇ ਨੂੰ ਸੋਨਾ ਬਣਾਉਣ ਦਾ ਸਮਰੱਥਾ ਰੱਖਦੀ, ਐਡੀ ਤਗੜੀ। ਜਿਸ ਚੀਜ਼ ਨਾਲ ਸੁਹਾਓਗੇ, ਮਾਇਆ ਬਣਦੀ ਜਾਏਗੀ, ਸੋਨਾ ਬਣਦਾ ਜਾਏਗਾ। ਮਹਾਰਾਜ ਇਹ ਮੈਂ ਤੁਹਾਡੇ ਕੋਲ ਰੱਖ ਚੱਲਿਆ, ਜਦੋਂ ਮੈਂ ਮੁੜ ਕੇ ਆਵਾਂਗਾ ਤੁਹਾਡੇ ਬੜੇ ਵੱਡੇ ਮਹਿਲ ਬਣੇ ਹੋਣਗੇ। ਮਹਿਲ, ਇਹ ਵੱਟੀ ਤੁਹਾਡੀ ਗਰੀਬੀ ਕੱਟੇਗੀ, ਜਦੋਂ ਆਵਾਂਗਾ ਤੇ ਮੁੜਦਾ ਹੋਇਆ ਲੈ ਜਾਵਾਂਗਾ। ਮਹਾਰਾਜ ਕਹਿੰਦੇ ਉੱਥੇ ਰੱਖ ਦੇ। ਕਾਨਸ ਸੀ ਇੱਕ ਕੁਟੀਆ 'ਚ, ਉਹਨੇ ਸਾਧੂ ਨੇ ਨਾ, ਉਹ ਸਾਧੂ ਨੇ ਐ ਵੱਟੀ ਕਾਨਸ 'ਤੇ ਰੱਖਤੀ। ਜਦੋਂ ਇੱਦਾਂ ਕਾਨਸ 'ਤੇ ਵੱਟੀ ਰੱਖੀ, ਜੋੜੇ ਕਢਾ ਕੇ ਚਲਿਆ ਗਿਆ। ਮਹਾਰਾਜ ਰਵਿਦਾਸ ਜੀ ਉਵੇਂ ਜਿਹੜੇ ਕੰਮ ਪਹਿਲਾਂ ਕਰਦੇ ਨੇ ਉਹੀ ਫੇਰ ਲੱਗ ਗਏ। ਲੋਕੀ ਆਉਂਦੇ ਨੇ, ਜੁੱਤੀਆਂ ਕਢਾਉਂਦੇ ਨੇ, ਨਾਮ ਜਪਾਉਂਦੇ ਨੇ, ਲੰਘ ਜਾਂਦੇ ਨੇ। ਸਾਧ ਸੰਗਤ, ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਚਾਰ ਦਿਨ, ਦਸ ਦਿਨ, ਪੰਦਰਾਂ ਦਿਨ, ਮਹੀਨਾ ਲੰਘਿਆ, ਰੱਬ ਦੇ ਪਿਆਰਿਆਂ ਦੇ ਉਹੀ ਕੰਮ ਨੇ, ਨਾਮ ਜਪਣਾ, ਬੰਦਗੀ ਕਰਨੀ, ਵਾਹਿਗੁਰੂ ਦੇ ਨਾਮ ਦਾ ਹੋਕਾ ਦੇਣਾ। ਮਹਾਰਾਜ ਛੱਪਰੀ 'ਚ ਬਹਿ ਕੇ ਉਹੀ ਕੰਮ ਕਰੀ ਜਾਂਦੇ ਨੇ। ਜਦੋਂ ਮਹੀਨਾ ਲੰਘਿਆ, ਵੱਟੀ ਨੂੰ ਵੇਖਿਆ ਵੀ ਨਹੀਂ ਮਹਾਰਾਜ ਨੇ, ਉੱਥੇ ਦੀ ਉੱਥੇ ਹੀ ਪਈ। ਦੂਜਾ ਮਹੀਨਾ ਸ਼ੁਰੂ ਹੋ ਗਿਆ, ਉਹ ਸਾਧੂ ਹਰਿਦੁਆਰ ਘੁੰਮਦਾ ਹੈ, ਆਸੇ ਪਾਸੇ ਘੁੰਮਦਾ ਹੈ। ਦੋ ਕੁ ਮਹੀਨੇ ਬਾਅਦ ਯਾਦ ਆਇਆ ਸਾਧੂ ਨੂੰ, ਕਹਿੰਦਾ ਹੈ ਨਾਲੇ ਹੁਣ ਘਰ ਚੱਲੀਏ, ਜਾਂਦੇ ਜਾਂਦੇ ਮਹਾਰਾਜ ਰਵਿਦਾਸ ਤੋਂ ਵੱਟੀ ਲੈ ਜਾਂਗੇ, ਜਿਹੜੀ ਵੱਟੀ ਦੇ ਗਿਆ ਸੀ ਮੈਂ ਪਾਰਸ ਦੀ। ਸਾਧ ਸੰਗਤ, ਉਹਨੂੰ ਇਹ ਨਾ ਸੀ ਪਤਾ, ਉਹ ਤਾਂ ਟੁੱਟੀਆਂ ਰੂਹਾਂ ਨੂੰ ਰੱਬ ਨਾਲ ਜੋੜਨ ਆਇਆ। ਉਹਨੇ ਮਾਇਆ ਤੋਂ ਕੀ ਲੈਣਾ, ਉਹਨੇ ਪਦਾਰਥਾਂ ਤੋਂ ਕੀ ਲੈਣਾ? ਸਾਧ ਸੰਗਤ ਜੀ ਚੇਤੇ ਰੱਖਿਓ, ਬੋਲਦੇ ਅਸੀਂ ਲੋਕ ਵੀ ਹਾਂ, ਬੋਲਦੇ ਸਾਧੂ ਵੀ ਨੇ, ਧਿਆਨ ਦਿਓ। ਬੋਲਦੇ ਅਸੀਂ ਵੀ ਹਾਂ, ਬੋਲਦੇ ਸਾਧੂ ਵੀ ਨੇ, ਮਹਾਤਮਾ ਵੀ ਨੇ। ਜਦੋਂ ਅਸੀਂ ਬੋਲਾਂਗੇ ਨਾ, ਅਸੀਂ ਐਸੇ ਬੋਲ ਬੋਲਦੇ ਹਾਂ ਅਗਲੇ ਦਾ ਹਿਰਦਾ ਤੜਫਾ ਕੇ ਰੱਖ ਦਿੰਦੇ ਹਾਂ, ਸਾਡੇ ਮੂੰਹ ਤੋਂ ਕੁੜੱਤਣ ਨਿਕਲਦੀ ਏ। ਜਦੋਂ ਕੋਈ ਰੱਬ ਦਾ ਪਿਆਰਾ ਬੋਲਦਾ ਹੈ ਨਾ, ਐਂ ਦਿਲ ਕਰਦਾ ਉਹ ਬੋਲੀ ਜਾਏ ਤੇ ਅਸੀਂ ਸੁਣੀ ਜਾਈਏ। ਬੋਲਣ ਬੋਲਣ ਵਿੱਚ ਫਰਕ ਏ, ਸੁਣਿਓ, ਸਾਡੀ ਕੌਣ ਸੁਣ ਕੇ ਰਾਜੀ ਏ?
ਸਾਡੀ ਤਾਂ ਬੱਚੇ ਸਾਡੀ ਸੁਣ ਕੇ ਨਹੀਂ ਰਾਜੀ, ਜਦੋਂ ਰੱਬ ਦਾ ਪਿਆਰਾ ਮਹਾਂਪੁਰਸ਼ ਬੋਲਦਾ ਹੈ ਰੱਬ ਦੇ ਪਿਆਰੇ ਦੀ ਰੱਬ ਦੀ ਦਰਗਾਹ ਵਿੱਚ ਸੁਣੀ ਜਾਂਦੀ। ਮਹਾਰਾਜ ਰਵਿਦਾਸ ਜੀ ਜੋੜੇ ਗੰਢਾਉਣ ਕਿਸੇ ਨੇ ਆਉਣਾ, ਜਿੰਨੇ ਨੂੰ ਜੋੜਾ ਗੰਢਣਾ ਦਿਲ ਵੀ ਨਾਲ ਹੀ ਗੰਢ ਦਿੰਦੇ ਸੀ, ਇੰਨੇ ਪਿਆਰ ਨਾਲ ਬੋਲਦੇ ਸੀ ਲੋਕੀ। ਜੋੜੇ ਗੰਢਾ ਕੇ ਜਦੋਂ ਜਾਂਦੇ ਸੀ ਨਾ ਘਰ ਨੂੰ ਵਾਪਸ, ਇੱਕੋ ਗੱਲ ਕਹਿੰਦੇ ਜਾਂਦੇ ਸੀ, ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲੇ, ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲੇ, ਸਾਧੂ ਨਹੀਂ ਬੋਲਦਾ, ਸਾਰੇ ਬੋਲਿਆ ਕਰੋ, ਬੰਦਗੀ ਬੋਲੇ, ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲੇ, ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲੇ, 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 ਓ ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ, ਓ ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲੇ, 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 ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲੇ। ਉਸ ਵੇਲੇ ਕਹਿੰਦੇ ਜਦੋਂ ਲੋਕਾਂ ਨੇ ਆਉਣਾ, ਕਹਿੰਦੇ ਇੰਨਾ ਮਿੱਠਾ ਬੋਲਦੇ ਨੇ। 3 ਮਹੀਨਿਆਂ ਬਾਅਦ ਸਾਧੂ ਵਾਪਸ ਆਇਆ, ਜਿਹੜੀ ਛੱਪਰੀ ਚ ਮਹਾਰਾਜ ਰਵਿਦਾਸ ਜੀ ਨੂੰ ਛੱਡ ਕੇ ਗਿਆ ਸੀ, ਉਹਦੇ ਅੱਗੇ ਆ ਕੇ ਜਦੋਂ ਖੜਿਆ ਨਾ, ਜਦੋਂ ਖੜ ਗਿਆ ਆ ਕੇ ਛੱਪਰੀ ਦੇ ਜਿਸ ਥਾਂ ਤੇ ਆਇਆ ਸੀ, ਫੇਰ ਹੱਕਾ ਬੱਕਾ ਰਹਿ ਗਿਆ, ਹੈਰਾਨ ਰਹਿ ਗਿਆ, ਕਹਿੰਦਾ ਆ ਕੀ। ਜਿਸ ਬੰਦੇ ਕੋਲ ਪਾਰਸ ਦੀ ਵੱਟੀ ਹੋਵੇ ਉਹ ਲੋਹੇ ਨੂੰ ਸੋਨਾ ਬਣਾ ਦਿੰਦਾ ਹੈ। ਕਹਿੰਦਾ ਮੈਂ 3 ਮਹੀਨੇ ਗੰਗਾ ਵੀ ਲਾਇਆ, ਐਡੀ ਵੱਡੀ ਪਾਰਸ ਦੀ ਵੱਟੀ, ਐਡੀ ਚੀਜ਼ ਵਸਤੂ ਦੇ ਗਿਆ ਇਹਨਾਂ ਦੀ, ਫੇਰ ਮਿੱਟੀ ਦੀ ਕੋਈ ਝੋਪੜੀ, ਫੇਰ ਕਾਨਿਆਂ ਦੀ ਛੱਤ, ਇੱਥੇ ਤਾਂ ਬਦਲਿਆ ਕੁਛ ਨਹੀਂ, ਇੱਥੇ ਤਾਂ ਬਦਲਿਆ ਕੁਛ ਨਹੀਂ। ਸਤਸੰਗ ਜੀ ਆ ਕੇ ਨਾ ਝੋਪੜੀ ਦੇ ਅੱਗੇ ਫੇਰ ਉਹਨੇ ਹੋਕਾ ਲਾਇਆ, ਆਦੇਸ਼। ਜਦੋਂ ਆਏ ਆਦੇਸ਼ ਬੋਲਿਆ, ਮਹਾਰਾਜ ਰਵਿਦਾਸ ਜੀ ਆਏ ਬਾਹਰ, ਆ ਜਾਓ ਸਾਧੂ ਜਨੋ, ਮੈਂ ਤੁਹਾਡੀ ਕਈ ਦਿਨਾਂ ਦੀ ਉਡੀਕ ਕਰਦਾ ਸੀ, ਆਓਗੇ ਤੇ ਮਿਲੋਗੇ। ਬੜੇ ਪਿਆਰ ਨਾਲ ਅੰਦਰ ਭਾਇਆ, ਭਾ ਕੇ ਜਲ ਪਾਣੀ ਛਕਾਇਆ, ਭੋਜਨ ਪਾਣੀ ਛਕਾਇਆ। ਉਸ ਵੇਲੇ ਉਹ ਸਾਧੂ ਆਖਣ ਲੱਗਾ, ਕਹਿੰਦਾ ਬਾਬਾ ਜੀ, ਉਹ ਮਹਾਰਾਜ ਰਵਿਦਾਸ ਜੀ, ਜਿੱਦਣ ਮੈਂ ਗੰਗਾ ਤੇ ਗਿਆ ਸੀ, ਜਿੱਦਣ ਮੈਂ ਹਰਿਦੁਆਰ ਗਿਆ ਸੀ, ਉਹ ਮਹਾਰਾਜ ਤੁਹਾਨੂੰ ਇੱਕ ਵੱਟੀ ਦੇ ਗਿਆ ਸੀ, ਤੁਹਾਨੂੰ ਇੱਕ ਵਸਤੂ ਦੇ ਗਿਆ ਸੀ। ਮਹਾਰਾਜ, ਜਿਸ ਬੰਦੇ ਕੋਲ ਵਸਤੂ ਆ ਜੇ ਉਹਦੇ ਕੁੱਲੀਆਂ ਤੋਂ ਚੁਬਾਰੇ ਬਣਦੇ ਵੇਖੇ ਨੇ, ਮੈਂ ਤੁਹਾਨੂੰ ਪਾਰਸ ਦੀ ਵੱਟੀ ਦੇ ਗਿਆ, ਉਹ ਤੁਹਾਨੂੰ ਤਾਂ
ਇੱਥੇ ਉਹੀ ਮਿੱਟੀ ਦੀਆਂ ਕੰਧਾਂ, ਉਹੀ ਕਾਨਿਆਂ ਦੀ ਛੱਤ, ਤੁਹਾਡਾ ਤਾਂ ਬਦਲਿਆ ਕੁਛ ਨਹੀਂ। ਮਹਾਰਾਜ ਰਵਿਦਾਸ ਜੀ ਪਤਾ ਕੀ ਕਹਿੰਦੇ? ਕਹਿੰਦੇ ਸਾਧੂ ਜਨੋ ਕੀ ਦੇ ਗਏ ਸੀ ਭਲਾ? ਕਹਿੰਦੇ ਪਾਰਸ ਦੀ ਵੱਟੀ ਕਿੱਥੇ ਰੱਖ ਗਏ ਸੀ? ਮਹਾਰਾਜ ਰਵਿਦਾਸ ਜੀ ਪੁੱਛਦੇ ਨੇ ਕਿੱਥੇ ਰੱਖ ਗਏ ਸੀ ਪਾਰਸ ਦੀ ਵੱਟੀ? ਕਹਿੰਦੇ ਉਹ ਕਾਣਸ ਤੇ। ਕਹਿੰਦੇ ਵੇਖੋ ਹਾਂ ਭਲਾ, ਉੱਠ ਕੇ ਵੇਖੋ। ਜਦੋਂ ਸਾਧੂ ਨੇ ਉੱਠ ਕੇ ਪਾਰਸ ਦੀ ਵੱਟੀ ਜਿੱਥੇ ਰੱਖ ਗਿਆ ਸੀ ਉਹ ਪਰਛੱਤੀ, ਉਹ ਕਾਣਸ ਵੇਖੀ, ਕੀ ਵੇਖਦਾ ਹੈ? ਜਿੱਥੇ ਆਪਣੇ ਹੱਥਾਂ ਨਾਲ ਰੱਖ ਗਿਆ ਸੀ ਉੱਥੀ ਪਈ ਹੈ ਤੇ ਉੱਥੋਂ ਆ ਵੀ ਚੁੱਕੀ ਉਹ। ਸਾਧੂ ਕਹਿੰਦਾ, ਕਹਿੰਦਾ ਮਹਾਰਾਜ ਮੈਨੂੰ ਐਂ ਲੱਗਦਾ ਵੀ ਜਿਵੇਂ ਤੁਸੀਂ ਛੇੜਿਆ ਵੀ ਨਹੀਂ ਇਹਨੂੰ, ਤੁਸੀਂ ਵੇਖਿਆ ਤੱਕ ਨਹੀਂ। ਮਹਾਰਾਜ ਰਵਿਦਾਸ ਜੀ ਕਹਿੰਦੇ ਜਿੱਦਣ ਦੀ ਇੱਥੇ ਰੱਖ ਗਏ ਸੀ ਉਦਣ ਦੀ ਉਦਾਂ ਹੀ ਪਈ ਹੈ। ਮਹਾਰਾਜ ਤੁਸੀਂ ਬਦਲਿਆ ਕਿਉਂ ਨਹੀਂ ਆਪਣਾ? ਸੁਣਿਓ, ਤੁਸੀਂ ਆਪਣਾ ਬਦਲਿਆ ਕਿਉਂ ਨਹੀਂ? ਕੁਛ ਇਹਨੇ ਤੋਂ ਕੰਮ ਕਿਉਂ ਨਹੀਂ ਲਿਆ? ਮਹਾਰਾਜ ਰਵਿਦਾਸ ਜੀ ਪਤਾ ਹੀ ਕਹਿੰਦੇ, ਹੱਥ ਜੋੜ ਕੇ ਸਾਧੂ ਅੱਗੇ ਬੈਠਾ, ਕਹਿੰਦੇ ਮਹਾਂਪੁਰਸ਼ੋ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ, ਤੁਹਾਡਾ ਬਹੁਤ ਧੰਨਵਾਦ, ਤੁਹਾਨੂੰ ਮੇਰੇ ਗਰੀਬ ਦੀ ਗਰੀਬੀ 'ਤੇ ਤਰਸ ਆਇਆ। ਇਹ ਕਿਹਾ, ਮੇਰੇ ਗਰੀਬ 'ਤੇ ਤੁਹਾਨੂੰ ਤਰਸ ਆਇਆ, ਤੁਹਾਡਾ ਬਹੁਤ ਧੰਨਵਾਦ, ਪਰ ਮੈਂ ਤੁਹਾਨੂੰ ਨਾਲ ਇਹ ਵੀ ਬੇਨਤੀ ਕਰਦਾ, ਮੈਨੂੰ ਵਾਹਿਗੁਰੂ ਨੇ ਸਿਮਰਨ ਦਾ, ਬੰਦਗੀ ਦਾ, ਆਪਣੇ ਪਿਆਰ ਦਾ ਐਸਾ ਰਸ ਬਖਸ਼ ਦਿੱਤਾ ਹੈ, ਐਸਾ ਆਨੰਦ ਬਖਸ਼ ਦਿੱਤਾ ਹੈ, ਐਸਾ ਨਾਮ ਬਖਸ਼ਦਾ ਹੈ, ਮੈਨੂੰ ਆ ਪਾਰਸ ਦੀ ਵੱਟੀ ਤੇ ਧਰਤੀ ਦੀ ਮਿੱਟੀ ਇੱਕ ਬਰਾਬਰ ਲੱਗਦੀ। ਬੋਲੋ ਸ਼੍ਰੀ ਵਾਹਿਗੁਰੂ। ਪਾਰਸ ਦੀ ਵੱਟੀ ਤੇ ਮਿੱਟੀ ਮੈਨੂੰ ਕੋਈ ਅੰਤਰ ਨਹੀਂ ਲੱਗਦਾ, ਤੇ ਮੈਂ ਤੁਹਾਨੂੰ ਇਹ ਬੇਨਤੀ ਕਰਾਂ ਸਾਧੂਓ, ਮੇਰੀ ਮਾਲਕ ਦੇ ਚਰਨਾਂ ਨਾਲ ਨਿਭ ਜੇ, ਮੈਂ ਇਹੀ ਮੰਗ ਮੰਗਦਾ, ਮੈਂ ਵੱਡੇ ਮੰਦਰ ਬਣਾ ਕੇ, ਮੈਂ ਕੁੱਲੀਆਂ ਤੋਂ ਸੋਨੇ ਦੇ ਮੰਦਰ ਬਣਾ ਕੇ ਮੈਂ ਕੁਛ ਨਹੀਂ ਲੈਣਾ, ਮੈਂ ਤਾਂ ਪਲ ਪਲ ਇਹ ਬੇਨਤੀ ਕਰਦਾ ਵੀ ਮਹਾਰਾਜ ਦੇ ਚਰਨਾਂ ਨਾਲ ਨਿਭ ਜੇ, ਮੈਂ ਤਾਂ ਨਾਮ ਹੀ ਮੰਗਦਾ ਮਾਲਕ ਤੋਂ। ਜਿਹੜਾ ਸਾਧੂ ਆਇਆ ਸੀ ਨਾ, ਸਾਧੂ ਆਇਆ ਸੀ, ਉਹ ਕਹਿੰਦਾ ਮਹਾਰਾਜ ਹੁਣ ਪਤਾ ਲੱਗਿਆ ਲੋਕੀ ਤੁਹਾਡੀ ਜੈ ਜੈਕਾਰ ਕਿਉਂ ਕਰਦੇ ਨੇ। ਉਹ ਰਵਿਦਾਸ ਕੱਲਾ ਨਾਮ ਨਹੀਂ ਜਪਦਾ, ਰਵਿਦਾਸ ਦਾ ਕੱਲਾ ਨਾਮ ਨਹੀਂ ਚਮਕਦਾ, ਇਹ ਨਾਮ ਚਮਕਦਾ ਕਿਉਂ ਹੈ? ਰਵਿਦਾਸ ਨੇ ਆਪਣਾ ਆਪ ਮਾਲਕ ਤੋਂ ਨਿਸ਼ਾਵਰ ਕਰ ਦਿੱਤਾ, ਕਿਸੇ ਚੀਜ਼ ਦੀ ਲੋੜ ਨਹੀਂ। ਮਹਾਰਾਜ ਸਾਧੂ ਆਇਆ ਤਾਂ ਸੋਨਾ ਬਣਾਉਣ ਸੀ, ਆਇਆ ਤਾਂ ਉਹ ਮਹਿਲ ਬਣਾਉਣ ਸੀ, ਜਦੋਂ ਗਿਆ ਨਾ ਕਹਿੰਦਾ ਮਹਾਰਾਜ ਅੱਜ ਪਤਾ ਲੱਗਿਆ ਵੀ ਐਡਾ ਵੱਡਾ ਤਿਆਗ, ਐਡਾ ਵੱਡਾ ਤਿਆਗੀ ਵੀ ਕੋਈ ਹੋ ਸਕਦਾ ਹੈ? ਅੱਜ ਪਤਾ ਲੱਗਿਆ ਸਾਧ ਸੰਗਤ ਜੀ, ਜਾਣ ਲੱਗਾ ਪਤਾ ਕੀ ਕਹਿੰਦਾ ਸਾਧੂ, ਜਾਣ ਲੱਗਾ ਕਾਂਸ਼ੀ ਦੇ ਲੋਕਾਂ ਨੂੰ ਹੋਕਾ ਦਿੰਦਾ, ਜਾਂਦਾ ਜਾਂਦਾ ਕਹਿੰਦਾ ਉਹ ਕਾਂਸ਼ੀ ਦੇ ਲੋਕੋ ਇਹ ਗੱਲ ਚੇਤੇ ਰੱਖਿਓ, ਮਹਾਰਾਜ ਰਵਿਦਾਸ ਜੀ ਇਕੱਲੇ ਇੱਥੇ ਭਾਗ ਲਾਉਂਦੇ ਨੇ, ਇਹ ਇਕੱਲਾ ਰਵਿਦਾਸ ਨਾ ਸਮਝਿਓ, ਇਹ ਇਕੱਲੀ ਨੀਵੀਂ ਜਾਤ ਦਾ ਜੋੜੇ ਗੰਢਣ ਵਾਲਾ ਨਾ ਸਮਝਿਓ, ਉਹ ਮੈਂ ਅੱਖਾਂ ਨਾਲ ਵੇਖ ਚੁੱਕਿਆ, ਐਡਾ ਵੱਡਾ ਤਿਆਗ ਨਹੀਂ ਮੈਂ ਕਿਸੇ ਮਹਾਂਪੁਰਸ਼ 'ਚ ਵੇਖਿਆ। ਜਾਂਦਾ ਜਾਂਦਾ ਉਹ ਸਾਧੂ ਹੋਕਾ ਲਾ ਗਿਆ ਸੀ, ਉਹ ਲੋਕੀ ਕਹਿੰਦੇ ਜੋੜੇ ਗੰਢ ਦਾ, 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 ਲੋਕੀ ਕਹਿੰਦੇ ਜੋੜੇ ਗੰਢ ਦਾ।
ਲੋਕੀ ਕਹਿੰਦੇ ਜੋੜੇ ਗੰਢਦਾ ਉਹ ਗੰਢਦਾ ਤਕਦੀਰਾਂ, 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 ਲੋਕੀ ਕਹਿੰਦੇ ਜੋੜੇ ਗੰਢਦਾ ਉਹ ਗੰਢਦਾ ਤਕਦੀਰਾਂ। ਸਾਧ ਸੰਗਤ ਜੀ, ਸਾਧੂ ਜੈ ਜੈਕਾਰ ਕਰਦਾ ਜਾਂਦਾ ਹੈ, ਐਡਾ ਵੱਡਾ ਤਿਆਗ ਨਹੀਂ ਕਿਸੇ ਕੋਲ ਵੇਖਿਆ। ਔਰ ਇਹ ਸੱਚ ਹੈ, ਜਿਹਨਾਂ ਮੰਦਰਾਂ ਵਿੱਚੋਂ ਪੰਡਤਾਂ ਨੇ ਧੱਕੇ ਮਾਰ ਕੇ ਇਹਨਾਂ ਗੁਰੂ ਪੀਰਾਂ ਨੂੰ ਮਹਾਪੁਰਸ਼ਾਂ ਨੂੰ ਬਾਹਰ ਕੱਢਿਆ, ਧਿਆਨ ਦਿਓ, ਮੰਦਰਾਂ 'ਚੋਂ ਧੱਕੇ ਮਾਰ ਕੇ ਬਾਹਰ ਕੱਢਿਆ, ਮੰਦਰਾਂ 'ਚ ਆਰਤੀ ਨਹੀਂ ਕਰਨ ਦਿੱਤੀ, ਮੰਦਰਾਂ 'ਚ ਆਰਤੀ ਨਹੀਂ ਉਤਾਰਨ ਦਿੱਤੀ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਐ ਰੱਬ ਦੇ ਪਿਆਰਿਓ, ਐ ਮਹਾਂਪੁਰਸ਼ੋ, ਤੁਸੀਂ ਫਿਕਰ ਨਾ ਕਰੋ, ਇਹਨਾਂ ਨੇ ਧੱਕੇ ਮਾਰ ਕੇ ਤੁਹਾਨੂੰ ਮੰਦਰਾਂ 'ਚੋਂ ਬਾਹਰ ਕੱਢਿਆ ਹੈ। ਕਹਿੰਦੇ ਤੁਸੀਂ ਰੱਬ ਨਾਲ ਸੰਗਤਾਂ ਨੂੰ ਜੋੜਿਆ ਹੈ, ਮੈਂ ਤੁਹਾਨੂੰ ਸੋਨੇ ਦੇ ਹਰਿਮੰਦਰਾਂ 'ਚ ਪਾਵਾਂਗਾ। ਸੋਨੇ ਦੇ ਹਰਿਮੰਦਰਾਂ 'ਚ, ਔਰ ਚੇਤੇ ਰੱਖਿਓ, ਜਿੱਥੇ ਜਿੱਥੇ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਜਦਾ ਕਰਦੇ ਹਾਂ ਨਾ, ਜਿੱਥੇ ਮਹਾਰਾਜ ਨੂੰ ਸਿਜਦਾ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਦਸ ਪਾਤਸ਼ਾਹੀਆਂ ਨੂੰ ਸਿਜਦਾ ਕਰਦੇ ਹਾਂ, ਇਸ ਸਤਿਗੁਰ ਦੇ ਵਿੱਚ ਮਹਾਰਾਜ ਰਵਿਦਾਸ ਜੀ ਬੈਠੇ ਨੇ, ਐਡਾ ਮਾਣ ਐਡਾ ਸਤਿਕਾਰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਤਾ ਹੈ। ਸਾਧ ਸੰਗਤ ਜੀ, ਇੱਕ ਦਿਨ, ਦੋ ਦਿਨ, ਚਾਰ ਦਿਨ ਦੀ ਗੱਲ ਨਹੀਂ, ਇੱਕ ਦਿਨ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਧੰਨ ਮਹਾਰਾਜ ਰਵਿਦਾਸ ਨੂੰ ਕਰੋੜਾਂ ਸਿਰ ਚੁੱਕਦੇ ਨੇ, ਕਰੋੜਾਂ ਸਾਰੀ ਦੁਨੀਆ ਚੁਕਾ ਦੇ। ਇੱਥੇ ਬਸ ਨਹੀਂ, ਹਰਿਮੰਦਰ ਸਾਹਿਬ ਜਾਂਦੇ ਹੋਵੋਗੇ ਤੁਸੀਂ, ਹਰਿਮੰਦਰ ਸਾਹਿਬ ਦੀ ਧਰਤੀ 'ਤੇ ਤੁਸੀਂ ਜਾਂਦੇ ਹੋਵੋਗੇ, ਜਦੋਂ ਸ਼ਾਮ ਦਾ ਸੰਧਿਆ ਦਾ ਵੇਲਾ ਹੁੰਦਾ ਹੈ, ਸਰੋਵਰ ਦੇ ਕੰਢੇ ਬੈਠੇ ਹੁੰਦੇ ਆ ਨਾ, ਐਂ ਚੌਂਕੜਾ ਮਾਰ ਕੇ ਭਾਈ ਜੀ ਰਹਿਰਾ ਸਾਹਿਬ ਦੀ ਬਾਣੀ ਪੜ੍ਹਦਾ ਹੈ, ਉਦੋਂ ਬਾਅਦ ਆਰਤੀ ਹੁੰਦੀ ਹੈ। ਆਰਤੀ ਗੁਰੂ ਕੇ ਵਜ਼ੀਰ ਜਦੋਂ ਆਰਤੀ ਬੋਲਦੇ ਨੇ, ਉਹ ਗੁਰੂ ਕੇ ਵਜ਼ੀਰ ਤਾਂ ਬੋਲਦੇ ਹੀ ਬੋਲਦੇ ਨੇ, ਗੁਰੂ ਕੇ ਵਜ਼ੀਰਾਂ ਵਿੱਚ ਬੈਠ ਕੇ ਮਹਾਰਾਜ ਰਵਿਦਾਸ ਜੀ ਰੋਜ਼ ਉੱਥੋਂ ਫਰਮਾਨ ਕਰਦੇ ਨੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਵਿਣ ਝੂਠੇ ਸਗਲ ਪਤਾਰੇ, ਉਹ ਮਹਾਰਾਜ ਰਵਿਦਾਸ ਜੀ ਲਿਖ ਗਏ, ਤੇ ਮਹਾਰਾਜ ਗੁਰੂ ਅਰਜਨ ਸਾਹਿਬ ਨੇ ਨਾਮ ਹੀ ਇੰਨਾ ਬਖਸ਼ਤਾ, ਇਸੇ ਕਰਕੇ ਤਾਂ ਮੈਂ ਪੜ੍ਹਿਆ ਸੀ, ਹਰਿਮੰਦਰ ਸਾਹਿਬ ਵਿੱਚ ਗੁਰੂ ਰਵਿਦਾਸ ਜੀ ਤੇਰੀ ਆਰਤੀ ਹੋਵੇ, ਦੋ ਵੇਲੇ ਕੰਨਾਂ ਵਿੱਚ ਪੈਂਦੀ ਮੈਣ ਮਨਾਂਦੀ ਧੋਵੇ, ਹਰਿਮੰਦਰ ਸਾਹਿਬ ਵਿੱਚ ਗੁਰੂ ਰਵਿਦਾਸ ਜੀ ਤੇਰੀ ਆਰਤੀ ਹੋਵੇ, ਗੱਜ ਕੇ ਬਈ, ਦੋ ਵੇਲੇ ਕੰਨਾਂ ਵਿੱਚ ਪੈਂਦੀ ਮੈਣ ਮਨਾਂਦੀ ਧੋਵੇ, ਹਰਿਮੰਦਰ ਸਾਹਿਬ ਵਿੱਚ ਗੁਰੂ ਰਵਿਦਾਸ ਜੀ ਤੇਰੀ ਆਰਤੀ ਹੋਵੇ, ਦੋ ਵੇਲੇ ਕੰਨਾਂ ਵਿੱਚ ਪੈਂਦੀ ਮੈਣ ਮਨਾਂਦੀ ਧੋਵੇ, ਪਾਣੀ ਉੱਤੇ ਪੱਥਰ ਤਾਰ ਕੇ ਸਾਰੇ ਕੱਢ ਨਚੋੜ ਗਿਆ, ਮੇਰਾ ਸਤਿਗੁਰ ਜੋੜ ਗੰਢ ਕੇ
ਸੱਚੇ ਰੱਬ ਨਾਲ ਗੰਢਾਂ ਜੋੜ ਗਿਆ, ਮੇਰਾ ਸਤਿਗੁਰ ਜੋੜ ਗੰਢ ਕੇ ਰੱਬ ਨਾਲ ਗੰਢਾਂ ਜੋੜ ਗਿਆ, ਮੇਰਾ ਸਤਿਗੁਰ ਜੋੜ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ, ਮੇਰਾ ਸਤਿਗੁਰ ਜੋੜ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ, ਮੇਰਾ ਸਤਿਗੁਰ ਜੋੜ ਗੰਢ ਕੇ ਕਿਰਤ ਕਰਨ ਦਾ ਢੰਗ ਪਰਮੇਸ਼ਰ ਆਪ ਦੱਸਣ ਸੀ ਆਏ, ਊਚ ਨੀਚ ਦਾ ਭੇਦ ਮੁਕਾ ਕੁੱਲੀ ਵਿੱਚ ਡੇਰੇ ਲਾਏ, ਕਿਰਤ ਕਰਨ ਦਾ ਢੰਗ ਪਰਮੇਸ਼ਰ ਆਪ ਦੱਸਣ ਲਈ ਆਏ, ਊਚ ਨੀਚ ਦਾ ਭੇਦ ਮੁਕਾ ਕੁੱਲੀ ਵਿੱਚ ਡੇਰੇ ਲਾਏ, ਵਿੱਕੀ ਸਰਪੰਚਾ ਭਾਗ ਜਾਗ ਗਏ ਐਸੀ ਕਲਮ ਕਰੋੜ ਗਿਆ, ਮੇਰਾ ਸਤਿਗੁਰ ਜੋੜ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ, ਸਤਿਗੁਰ ਜੋੜ ਗੰਢ ਕੇ ਰੱਬ ਨਾਲ ਗੰਢਾਂ ਜੋੜ ਗਿਆ, ਸਤਿਗੁਰ ਜੋੜ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ, ਸਤਿਗੁਰ ਜੋੜ ਐਸੀਆਂ ਗੰਢਾਂ ਜੋੜੀਆਂ, ਇੱਕ ਦੋ ਚਾਰ ਪੰਜ ਦੀਆਂ ਨਹੀਂ, ਜੇ ਮੀਰਾਂ ਬਾਈ ਚੱਲ ਕੇ ਆਈ ਉਹਦੀਆਂ ਵੀ ਗੰਢਾਂ ਜੋੜੀਆਂ, ਜੇ ਮੀਰਾਂ ਦੀ ਮਾਂ ਨੇ ਇਹ ਵੇਖਿਆ ਰਵਿਦਾਸ ਨੂੰ ਗੁਰੂ ਧਾਰਨ ਕਰ ਆਈ, ਜੇ ਪਿਆਲੇ 'ਚ ਜ਼ਹਿਰ ਪਾ ਕੇ ਦੇਤਾ ਨਾ, ਜਦੋਂ ਨਜ਼ਰਾਂ ਮਾਰੀਆਂ ਤੇ ਜ਼ਹਿਰ ਨੂੰ ਵੀ ਅੰਮ੍ਰਿਤ ਬਣਾਤਾ, ਬੋਲੋ ਸ਼੍ਰੀ ਵਾਹਿਗੁਰੂ, ਇਸੇ ਕਰਕੇ ਮੈਂ ਬੋਲਿਆ ਸੀ। ਮਨ ਆਪਣੇ ਵਿੱਚ ਧਿਆਨ ਸਤਿਗੁਰ ਰਵਿਦਾਸ ਦਾ ਧਰ ਕੇ, ਮਨ ਆਪਣੇ ਵਿੱਚ ਧਿਆਨ ਸਤਿਗੁਰ ਰਵਿਦਾਸ ਦਾ ਧਰ ਕੇ, ਮਨ ਆਪਣੇ ਵਿੱਚ ਧਿਆਨ ਸਤਿਗੁਰ ਰਵਿਦਾਸ ਦਾ ਧਰ ਕੇ, ਉਹ ਪੀਗੀ ਜ਼ਹਿਰ ਪਿਆਲਾ ਮੀਰਾਂ ਘੱਟ ਘੱਟ ਕਰਕੇ, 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 ਉਹ ਪੀਗੀ ਜ਼ਹਿਰ ਪਿਆਲਾ ਗੁਰੂ ਮੇਰੇ ਨੇ ਰਵਿਦਾਸ ਜੀ ਮੈਂ ਉਹਨਾਂ ਦੀ ਦਾਸੀ, ਗੁਰੂ ਮੇਰੇ ਰਵਿਦਾਸ ਜੀ ਮੈਂ ਉਹਨਾਂ ਦੀ ਦਾਸੀ, ਉਹ ਮੇਰੇ ਕ੍ਰਿਸ਼ਨ ਮੁਰਾਰੀ ਨੇ ਕਾਂਸੀ ਸ਼ਹਿਰ ਦੇ ਵਾਸੀ, ਉਹ ਮੇਰੇ ਕ੍ਰਿਸ਼ਨ ਮੁਰਾਰੀ ਨੇ ਕਾਂਸੀ ਸ਼ਹਿਰ ਦੇ ਵਾਸੀ, ਮੈਂ ਆਪਣਾ ਸਭ ਕੁਛ ਬੈਠੀ ਉਹ ਗੋਬਿੰਦ ਦੇ ਲਈ ਹਰ ਕੇ, ਜੀ ਪੀਗੀ
ਜ਼ਹਿਰ ਪਿਆਲਾ ਮੀਰਾ ਕੱਟ ਕੱਟ ਕਰਕੇ ਪੀਗੀ ਜ਼ਹਿਰ ਪਿਆਲਾ ਮੀਰਾ ਕੱਟ ਕੱਟ ਕਰਕੇ ਪੀਗੀ ਜ਼ਹਿਰ ਪਿਆਲਾ ਮੀਰਾ ਕੱਟ ਕੱਟ ਕਰਕੇ ਪੀਗੀ ਜ਼ਹਿਰ ਪਿਆਲਾ ਮੀਰਾ ਕੱਟ ਕੱਟ ਕਰਕੇ ਪੀਗੀ ਜ਼ਹਿਰ ਪਿਆਲਾ ਇੱਕ ਵਾਸਤੇ ਦੋ ਵਾਸਤੇ ਚਾਰ ਜਣਿਆਂ ਵਾਸਤੇ ਨਹੀਂ ਸੀ ਆਏ ਸਤਸੰਗ ਜੀ ਮਹਾਰਾਜ ਰਵਿਦਾਸ ਜੀ ਮਾਤਲੋਕ ਦੀ ਧਰਤੀ ਤੇ ਸਾਡੇ ਵਰਗੇ ਨਿਮਾਣਿਆਂ ਦੇ ਕਿਰਦਾਰ ਉੱਚੇ ਚੁੱਕਣ ਵਾਸਤੇ ਆਏ ਸੀ ਸਾਡੇ ਵਰਗਿਆਂ ਨੂੰ ਮਾਣ ਦੇਣ ਵਾਸਤੇ ਆਏ ਸੀ ਤੇ ਸਤਸੰਗਤ ਅੱਜ ਵੀ ਮਹਾਰਾਜ ਰਵਿਦਾਸ ਜੀ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬੈਠੇ ਸੁਨੇਹਾ ਦਿੰਦੇ ਨੇ ਅਕਾਲ ਪੁਰਖ ਨਾਲ ਪ੍ਰੀਤ ਪਾ ਲੈ ਅਕਾਲ ਪੁਰਖ ਨਾਲ ਆਪਣਾ ਸਨੇਹ ਬਣਾ ਲੈ ਤੇਰੀ ਜ਼ਿੰਦਗੀ ਸੌਖੀ ਨਿਕਲ ਜਾਏਗੀ ਚੇਤੇ ਰੱਖਿਓ ਮਹਾਰਾਜ ਰਵਿਦਾਸ ਜੀਆਂ ਨੂੰ ਪਿਆਰ ਕਰਨ ਵਾਲਿਓ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਨਾ ਹੈ ਮਹਾਰਾਜ ਦਾ ਸੰਦੇਸ਼ ਲੈ ਕੇ ਆਪਣਾ ਜੀਵਨ ਬਣਾਉਣਾ ਸ਼ੁਰੂ ਕਰੋ ਅੱਜ ਵੀ ਸੰਸਾਰ ਵਿੱਚ ਘੁੰਮ ਕੇ ਵੇਖੀਦਾ ਕੀ ਹੈ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਮਹਾਰਾਜ ਬਾਬਾ ਫਰੀਦ ਸਾਹਿਬ ਬਾਬਾ ਕਬੀਰ ਸਾਹਿਬ ਬਾਬਾ ਨਾਮਦੇਵ ਜੀ ਮਹਾਰਾਜ ਬਾਬਾ ਰਵਿਦਾਸ ਜੀ ਉਹ ਇਹ ਜੋਤਾਂ ਆਈਆਂ ਇਹਨਾਂ ਨੇ ਊਚ ਨੀਚ ਦੇ ਭੇਦ ਮੁਕਾ ਕੇ ਸਾਨੂੰ ਵਾਹਿਗੁਰੂ ਦੇ ਚਰਨਾਂ ਨਾਲ ਜੋੜਿਆ ਪਰ ਅੱਜ ਵੀ ਬਹੁਤਾਂਤ ਥਾਵਾਂ 'ਤੇ ਗੁਰਦੁਆਰਿਆਂ 'ਚ ਮੰਦਰਾਂ 'ਚ ਮਸਜਿਦਾਂ 'ਚ ਚਰਚਾਂ 'ਚ ਅੱਜ ਵੀ ਇੰਨਾ ਭੇਦਭਾਵ ਕੀਤਾ ਜਾਂਦਾ ਹੈ ਸਤਸੰਗਤ ਜੀ ਜੇ ਕਿਤੇ ਨੀਵੀਂ ਜਾਤ ਦਾ ਬੰਦਾ ਕਿਤੇ ਭਾਂਡੇ ਮੰਗਣ ਚੱਲਿਆ ਜੇ ਨਾ ਉੱਥੇ ਭਾਂਡੇ ਨਹੀਂ ਦਿੱਤੇ ਜਾਂਦੇ ਉੱਥੇ ਬੇਲ ਨਹੀਂ ਦਿੱਤੀ ਜਾਂਦੀ ਉੱਥੇ ਮੱਥਾ ਨਹੀਂ ਟੇਕਿਆ ਜਾਂਦਾ ਗਰੜ ਪ੍ਰਾਣ ਦਾ ਪਾਠ ਜਿਹੜਾ ਕੋਈ ਗਰੀਬ ਬੰਦਾ ਨਹੀਂ ਕਰਾ ਸਕਦਾ ਨੀਵੀਂ ਜਾਤ ਵਾਲਾ ਨਹੀਂ ਕਰਾ ਸਕਦਾ ਉਹ ਗੁਰਮੁਖੋ ਨਿਰੰਕਾਰ ਨੇ ਇੱਕ ਜਾਤ ਨਹੀਂ ਬਣਾਈ ਨਿਰੰਕਾਰ ਨੇ ਇੱਕ ਇਨਸਾਨ ਬਣਾਇਆ ਔਰ ਚੇਤੇ ਰੱਖਿਓ ਜਿਸ ਗੁਰਦੁਆਰੇ ਵਿੱਚ ਜਿਸ ਮਸਜਿਦ ਵਿੱਚ ਜਿਸ ਧਾਰਮਿਕ ਸਥਾਨ ਤੇ ਕਿਸੇ ਦੀ ਜਾਤ ਪਾਤ ਪਰਖੀ ਜਾਂਦੀ ਹੋਵੇ ਉਹ ਗੁਰਦੁਆਰਾ ਨਹੀਂ ਹੋਣਾ ਕੁਛ ਹੋਰ ਹੋਏਗਾ ਉਹ ਧਾਰਮਿਕ ਸਥਾਨ ਨਹੀਂ ਹੋ ਸਕਦਾ ਕੋਈ ਹੋਰ ਹੋਏਗਾ ਉਹ ਮਹਾਰਾਜ ਰਵਿਦਾਸ ਜੀ ਤਾਂ ਸਾਰੀ ਜੀਵਨ 'ਚ ਸਾਰੀ ਜ਼ਿੰਦਗੀ 'ਚ ਇੱਕੋ ਗੱਲ ਕਹਿੰਦੇ ਰਹੇ ਨਫ਼ਰਤ ਦੇ ਰੁੱਖ ਲਾਉਣ ਵਾਲਿਓ ਬੋਲਿਓ ਪਿਆਰ ਨਾਲ ਸਾਰੇ ਇਹੀ ਹੋ ਕੇ ਸੀ ਮਹਾਰਾਜ ਰਵਿਦਾਸ ਜੀਆਂ ਦੇ ਨਫ਼ਰਤ ਦੇ ਰੁੱਖ ਲਾਉਣ ਵਾਲਿਓ ਆਪਸ ਵਿੱਚ ਵੰਡ ਪਾਉਣ ਵਾਲਿਓ ਨਫ਼ਰਤ ਦੇ ਰੁੱਖ ਲਾਉਣ ਵਾਲਿਓ ਆਪਸ ਵਿੱਚ ਵੰਡ ਪਾਉਣ ਵਾਲਿਓ ਨਫ਼ਰਤ ਦੇ ਰੁੱਖ ਲਾਉਣ ਵਾਲਿਓ ਆਪਸ ਵਿੱਚ ਵੰਡ ਪਾਉਣ ਵਾਲਿਓ ਨਫ਼ਰਤ ਦੇ ਰੁੱਖ ਲਾਉਣ ਵਾਲਿਓ ਆਪਸ ਵਿੱਚ ਵੰਡ ਪਾਉਣ ਵਾਲਿਓ ਸੌ ਦੀ ਇੱਕ ਸੁਣਾਵਾਂ ਮੈਂ ਸੌ ਦੀ ਇੱਕ ਸੁਣਾਵਾਂ ਮੈਂ ਤੁਹਾਡੀ ਵੇਖਣ ਵਾਲੀ ਅੱਖ ਨਹੀਂ
ਗੁਰੂ ਰਵਿਦਾਸ ਤੇ ਬਾਬਾ ਨਾਨਕ ਇੱਕ ਦੂਜੇ ਤੋਂ ਵੱਖ ਨਹੀਂ। ਉਹ ਗੁਰੂ ਰਵਿਦਾਸ ਤੇ ਬਾਬਾ ਨਾਨਕ ਇੱਕ ਦੂਜੇ ਤੋਂ ਵੱਖ ਨਹੀਂ। ਉਹ ਗੁਰੂ ਰਵਿਦਾਸ ਤੇ ਬਾਬਾ ਨਾਨਕ ਇੱਕ ਦੂਜੇ ਤੋਂ ਵੱਖ ਨਹੀਂ। ਗੁਰੂ ਰਵਿਦਾਸ ਤੇ ਬਾਬਾ ਨਾਨਕ ਇੱਕ ਦੂਜੇ ਤੋਂ ਵੱਖ ਨਹੀਂ। ਉਹ ਗੁਰੂ ਰਵਿਦਾਸ ਤੇ ਬਾਬਾ ਇੱਕ ਦੂਜੇ ਤੋਂ ਵੱਖ ਨਹੀਂ। ਗੁਰੂ ਰਵਿਦਾਸ ਤੇ ਬਾਬਾ ਨਾਨਕ ਇੱਕ ਦੂਜੇ ਤੋਂ ਵੱਖ ਨਹੀਂ। ਫੇਰ ਉੱਥੇ ਆ ਜਾਂਦੀ ਗੱਲ, ਇੱਕ ਨੇ ਹੱਥੀ ਜੋੜੇ ਗੰਢੇ, ਜੋੜੇ ਗੰਢ ਕੇ ਜੁੱਤੀਆਂ ਚ ਬਹਿ ਗਏ। ਇਹ ਸਮਝਾ ਗਏ, ਇਹ ਦੱਸ ਗਏ ਕਿੱਦਾਂ ਰੱਬ ਨੂੰ ਪਾਈਦਾ ਤੇ ਕਿੱਦਾਂ ਕਿਰਤ ਕਰੀਦੀ। 70 ਸਾਲ ਦੀ ਉਮਰ ਵਿੱਚ ਕਰਤਾਰਪੁਰ ਦੀ ਧਰਤੀ ਤੇ ਹਲ ਵਾਹ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੱਸਿਆ ਵੀ ਹਲ ਵੀ ਵਾਹੀਦਾ। ਇੱਕ ਨੇ ਹੱਥੀ ਜੋੜੇ ਗੰਢੇ, ਇੱਕ ਨੇ ਹੱਥੀ ਹਲ ਚਲਾਇਆ, ਕਿਰਤ ਕਰਨ ਤੇ ਨਾਮ ਜਪਣ ਦਾ ਦੁਨੀਆ ਨੂੰ ਸੀ ਢੰਗ ਸਿਖਾਇਆ। ਦੋਵਾਂ ਬਿਨਾ ਅਧੂਰਾ ਲੋਕੋ ਪੰਨਾ ਇਤਿਹਾਸ ਦਾ, ਮੈਨੂੰ ਇੱਕੋ ਰੂਪ ਹੀ ਨਜ਼ਰ ਆਉਂਦਾ, ਗੁਰੂ ਨਾਨਕ ਗੁਰੂ ਰਵਿਦਾਸ ਦਾ ਇੱਕੋ ਰੂਪ ਹੀ ਨਜ਼ਰ ਆਉਂਦਾ, ਗੁਰੂ ਨਾਨਕ ਗੁਰੂ ਰਵਿਦਾਸ ਦਾ ਮੈਨੂੰ ਇੱਕੋ ਰੂਪ ਹੀ ਨਜ਼ਰ ਆਉਂਦਾ, ਗੁਰੂ ਨਾਨਕ ਗੁਰੂ ਰਵਿਦਾਸ ਦਾ ਇੱਕੋ ਰੂਪ ਹੀ ਨਜ਼ਰ ਆਉਂਦਾ, ਗੁਰੂ ਨਾਨਕ ਗੁਰੂ ਮੈਨੂੰ ਇੱਕੋ ਰੂਪ ਹੀ ਨਜ਼ਰ ਆਉਂਦਾ, ਗੁਰੂ ਨਾਨਕ ਗੁਰੂ ਰਵਿਦਾਸ ਦਾ ਇੱਕੋ ਰੂਪ ਹੀ ਨਜ਼ਰ ਆਉਂਦਾ, ਗੁਰੂ ਨਾਨਕ ਗੁਰੂ ਰਵਿਦਾਸ ਦਾ। ਆਪਣੇ ਘਰਾਂ 'ਚ ਬਹਿ ਕੇ, ਆਪਣੇ ਆਸਣਾਂ 'ਤੇ ਬਹਿ ਕੇ ਇਹ ਦੁਆ ਕਰਿਆ ਕਰੋ ਸਾਰੇ।